ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬਿਲਕੁਲ ਢਾਬੇ ਵਰਗਾ ਪਨੀਰ ਭੁਨਾ ਮਸਾਲਾ ਦੀ ਰੈਸਿਪੀ ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਤੇ ਸਵਾਦ ਬਣਦੀ ਹੈ। ਤੁਸੀਂ ਵੇਖ ਹੀ ਸਕਦੇ ਹੋ ਕਿ ਕਿਹੋ ਜੀ ਸਬਜ਼ੀ ਬਣੀ ਹੈ। ਤੇ ਸਭ ਤੋਂ ਪਹਿਲਾਂ ਅਸੀਂ ਪਨੀਰ ਲਵਾਂਗੇ ਤੇ ਇੱਥੇ ਮੈਂ 300 ਗ੍ਰਾਮ ਜਿੰਨਾ ਪਨੀਰ ਲਿੱਤਾ ਹੈ ਤੇ ਇਹ ਘਰ 'ਚ ਬਣਾ ਪਨੀਰ ਹੈ। ਤੁਸੀਂ ਚਾਹੋ ਤੇ ਚੈਨਲ ਤੇ ਚੈੱਕ ਕਰ ਸਕਦੇ ਹੋ ਪਨੀਰ ਦੀ ਰੈਸਿਪੀ। ਤੇ ਇੱਥੇ ਪਨੀਰ ਨੂੰ ਮੈਂ ਚੌਕੋਰ ਟੁਕੜਿਆਂ 'ਚ ਕੱਟ ਕਰ ਲਿੱਤਾ ਹੈ, ਚੌਰਸ ਟੁਕੜੇ ਕੱਟੇ ਨੇ। ਤੇ ਇਹਨਾਂ ਨੂੰ ਅਸੀਂ ਮੈਰੀਨੇਟ ਕਰਾਂਗੇ, ਪਲੇਨ ਪਨੀਰ ਯੂਜ਼ ਨਹੀਂ ਕਰਨਾ। ਤੇ ਸਭ ਤੋਂ ਪਹਿਲਾਂ ਇਸ ਨੂੰ ਮੈਰੀਨੇਟ ਕਰਨ ਵਾਸਤੇ ਅਸੀਂ ਜਿਹੜੇ ਮਸਾਲੇ ਨੇ ਉਹ ਇਹਦੇ ਵਿੱਚ ਐਡ ਕਰ ਦਾਂਗੇ। ਤੇ ਸਭ ਤੋਂ ਪਹਿਲਾਂ ਐਡ ਕਰਾਂਗੇ ਅਸੀਂ ਥੋੜਾ ਜਿਹਾ ਨਮਕ, ਅੱਧਾ ਛੋਟਾ ਚਮਚ ਤੋਂ ਵੀ ਘੱਟ ਨਮਕ ਐਡ ਕੀਤਾ ਹੈ, ਨੂਣ ਐਡ ਕੀਤਾ ਹੈ ਮੈਂ ਇੱਥੇ। ਤੇ ਇਸ ਨਾਲ ਪਨੀਰ ਜਿਹੜਾ ਹੈ ਫਿੱਕਾ ਫਿੱਕਾ ਨਹੀਂ ਲੱਗਦਾ। ਤੇ 1/4 ਚਮਚ ਜਿੰਨੀ ਹਲਦੀ, ਅੱਧਾ ਛੋਟਾ ਚਮਚ ਜਿੰਨੀ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ, ਤੁਸੀਂ ਕੁਝ ਵੀ ਲੈ ਸਕਦੇ ਹੋ ਕਿਉਂਕਿ ਇਹ ਤਿੱਖੀਆਂ ਨਹੀਂ ਹੁੰਦੀਆਂ ਨੇ। ਤੇ ਇਹਦੇ ਨਾਲ ਪਨੀਰ ਜਿਹੜਾ ਦੇਖਣ ਵਿੱਚ ਬੜਾ ਸੋਹਣਾ ਲੱਗਦਾ ਹੈ। ਤੇ ਇੱਥੇ ਮੈਂ ਕਿਚਨ ਕਿੰਗ ਮਸਾਲਾ ਲਿੱਤਾ ਹੈ। ਜੇ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਗਰਮ ਮਸਾਲੇ ਦਾ ਯੂਜ਼ ਵੀ ਕਰ ਸਕਦੇ ਹੋ। 1 ਛੋਟਾ ਚਮਚ ਜਿੰਨਾ ਕਿਚਨ ਕਿੰਗ ਮਸਾਲਾ, ਇਸ ਮਸਾਲੇ ਨਾਲ ਜਿਹੜਾ ਢਾਬੇ ਵਰਗਾ ਸਵਾਦ ਹੈ ਉਹ ਬਿਲਕੁਲ ਵਧੀਆ ਆਉਂਦਾ ਹੈ। ਤੇ ਹੁਣ ਆਪਾਂ 1 ਛੋਟਾ ਚਮਚ ਜਿੰਨਾ ਪਾਣੀ ਐਡ ਕਰ ਦਾਂਗੇ ਤੇ ਇਹਨੂੰ ਕੋਟ ਕਰ ਲਾਂਗੇ ਚੰਗੀ ਤਰੀਕੇ ਨਾਲ। ਪਾਣੀ ਨਾਲ ਮਸਾਲੇ ਜਿਹੜੇ ਨੇ ਉਹ ਇਹਦੇ ਤੇ ਚੰਗੀ ਤਰੀਕੇ ਨਾਲ ਚਿਪਕ ਜਾਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿਵੇਂ ਇੱਕ ਟੁਕੜਾ ਜਿਹੜਾ ਹੈ ਮਸਾਲਿਆਂ ਨਾਲ ਕੋਟ ਹੋ ਚੁੱਕਿਆ ਹੈ। ਤੇ ਆਪਾਂ ਇਹਨੂੰ ਸਾਈਡ ਤੇ ਧਰ ਦਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਉਹ ਪਨੀਰ ਵਿੱਚ ਟੇਸਟ ਆ ਜਾਏ ਤੇ ਚੰਗੀ ਤਰੀਕੇ ਨਾਲ ਪਨੀਰ ਜਿਹੜਾ ਹੈ ਮੈਰੀਨੇਟ ਹੋ ਜਾਏ। ਧਿਆਨ ਨਾਲ ਮਿਕਸ ਕਰਨਾ, ਨਹੀਂ ਤਾਂ ਪਨੀਰ ਜਿਹੜਾ ਹੈ ਸੌਫਟ ਹੋਏ ਤਾਂ ਟੁੱਟ ਜਾਂਦਾ ਹੈ। ਤੇ ਹੁਣ ਆਪਾਂ ਮਸਾਲਾ ਬਣਾਵਾਂਗੇ। ਮਸਾਲਾ ਬਣਾਉਣ ਲਈ ਮੈਂ ਇੱਕ ਪੈਨ ਲੈ ਲਿੱਤਾ ਹੈ ਤੇ ਇਹਦੇ ਵਿੱਚ ਆਪਾਂ 2 ਛੋਟੇ ਚਮਚ ਜਿੰਨਾ ਆਇਲ ਤੇ 1 ਵੱਡਾ ਚਮਚ ਦੇਸੀ ਘਿਓ ਐਡ ਕੀਤਾ ਹੈ ਮੈਂ ਇੱਥੇ। ਤੁਸੀਂ ਬਟਰ ਦਾ ਯੂਜ਼ ਵੀ ਕਰ ਸਕਦੇ ਹੋ। ਘਿਓ ਨਾਲ ਜਿਹੜਾ ਸਵਾਦ ਹੈ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਖਿਲ ਕੇ ਆਉਂਦਾ ਹੈ ਪਨੀਰ ਵਿੱਚ। ਤੇ ਜੇ ਤੁਸੀਂ ਬਟਰ ਐਡ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਤੇ ਆਇਲ ਨਾਲ ਐਡ ਕਰਨ ਨਾਲ ਬਟਰ ਵੀ ਸੜਦਾ ਨਹੀਂ ਹੈ। ਤੇ ਹੁਣ ਆਪਾਂ ਐਡ ਕਰਾਂਗੇ ਖੜੇ ਮਸਾਲੇ, 1 ਤੇਜ ਪੱਤਾ, ਥੋੜਾ ਜਿਹਾ ਮੋਟੀ ਇਲਾਚੀ ਦਾ ਟੁਕੜਾ, 1 ਦਾਲਚੀਨੀ, 2 ਲੌਂਗ, 3-4 ਕਾਲੀਆਂ ਮਿਰਚਾਂ ਤੇ ਥੋੜਾ ਜਿਹਾ ਜਵਿਤਰੀ ਦਾ ਟੁਕੜਾ ਹੈ ਇਹਦੇ ਵਿੱਚ, ਤੇ ਅੱਧਾ ਛੋਟਾ ਚਮਚ ਜੀਰਾ। ਤੁਸੀਂ ਆਪਣੀ ਮਰਜ਼ੀ ਨਾਲ ਜਿਹੜੇ ਵੀ ਖੜੇ ਮਸਾਲੇ ਤੁਹਾਡੇ ਕੋਲ ਹੋਣ ਤੁਸੀਂ ਉਹ ਐਡ ਕਰ ਸਕਦੇ ਹੋ। ਵੈਸੇ ਮੈਂ ਸਾਰੇ ਇੰਗਰੀਡੀਐਂਟ ਜਿਹੜੇ ਨੇ ਉਹ ਡਿਸਕ੍ਰਿਪਸ਼ਨ ਵਿੱਚ ਲਿਸਟ ਦੇ ਦਾਂਗੀ। ਤੇ ਹੁਣ ਆਪਾਂ ਐਡ ਕਰਾਂਗੇ 8-10 ਕਲੀਆਂ ਲਸਣ ਦੀਆਂ ਕੁੱਟ ਕੇ ਤੇ 1 ਇੰਚ ਦਾ ਅਦਰਕ ਦਾ ਟੁਕੜਾ ਤੇ 2 ਹਰੀਆਂ ਮਿਰਚਾਂ ਕੱਟ ਕੇ ਮੈਂ ਇੱਥੇ ਯੂਜ਼ ਕੀਤੀਆਂ ਨੇ। ਤੇ ਹੁਣ ਆਪਾਂ ਚੰਗੀ ਤਰੀਕੇ ਨਾਲ ਭੁੰਨਾਂਗੇ ਇਹਨਾਂ ਨੂੰ ਜਦ ਤੱਕ ਕਿ ਚੰਗੀ ਖੁਸ਼ਬੂ ਨਾ ਆਉਣ ਲੱਗੇ ਤੇ ਕਲਰ ਨਾ ਚੇਂਜ ਹੋ ਜਾਏ। ਤੇ ਇੱਥੇ 3 ਮੀਡੀਅਮ ਸਾਈਜ਼ ਦੇ ਪਿਆਜ਼ ਜਿਹੜੇ ਨੇ ਉਹ ਵੀ ਮੈਂ ਕੱਦੂਕਸ ਕਰਕੇ ਲਿੱਤੇ ਨੇ। ਤੁਸੀਂ ਮਿਕਸਰ ਵਿੱਚ ਗ੍ਰਾਈਂਡ ਕਰ ਸਕਦੇ ਹੋ। ਤੇ ਕੱਦੂਕਸ ਕਰਨ ਨਾਲ ਜਾਂ ਫਿਰ ਜਿਹੜੇ ਕੁੰਡੀ ਸੋਟੇ ਵਿੱਚ ਕੁੱਟਣ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ, ਬਟ ਮੈਂ ਇੱਥੇ ਕੱਦੂਕਸ ਹੀ ਕੀਤੇ ਨੇ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ। ਤੁਸੀਂ ਵੇਖ ਸਕਦੇ ਹੋ ਪਿਆਜ਼ ਦਾ ਕਲਰ ਮਾੜਾ ਜਿਹਾ ਚੇਂਜ ਹੋ ਗਿਆ ਹੈ, ਬਹੁਤ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈ। ਤੇ ਇਹਨੂੰ ਤਦ ਤੱਕ ਹੀ ਭੁੰਨਣਾ ਹੈ ਜਦ ਤੱਕ ਕਿ ਇਹਨਾਂ ਦਾ ਕਲਰ ਜਿਹੜਾ ਹੈ ਗੋਲਡਨ ਹੋ ਜਾਏ। ਤੇ ਇੱਥੇ ਕਲਰ ਮਾੜਾ ਚੇਂਜ ਹੋ ਗਿਆ ਹੈ। ਤੁਸੀਂ ਚਾਹੋ ਤੇ ਤੁਸੀਂ ਮਿਕਸੀ ਦੇ ਜਾਰ ਵਿੱਚ ਗ੍ਰਾਈਂਡ ਕਰਕੇ ਵੀ ਮਸਾਲਾ ਬਣਾ ਸਕਦੇ ਹੋ, ਬਟ ਉਸ ਨਾਲ ਟੇਸਟ ਥੋੜਾ ਜਿਹਾ ਵੱਖਰਾ ਆਉਂਦਾ ਹੈ ਕਿਉਂਕਿ ਗ੍ਰੇਵੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਗ੍ਰਾਈਂਡ ਕਰਨ ਨਾਲ ਮਸਾਲਾ ਉਨਾ ਚੰਗਾ ਨਹੀਂ ਭੁੰਨਦਾ। ਤੇ ਪਨੀਰ ਭੁਨਾ ਮਸਾਲਾ ਵਿੱਚ ਤਾਂ ਮਸਾਲਾ ਜਦ ਤੱਕ ਭੁੰਨਿਆ ਨਾ ਹੋਏ ਤਦ ਤੱਕ ਮਜ਼ਾ ਨਹੀਂ ਆਏਗਾ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਿਪੀਜ਼ ਕਿਹੋ ਜਿਹੀ ਲੱਗ ਰਹੀਆਂ ਨੇ। ਤੇ ਸਾਡਾ ਪਿਆਜ਼ ਜਿਹੜਾ ਹੈ ਉਹ ਭੁੰਨ ਕੇ ਰੈਡੀ ਹੋ ਚੁੱਕਿਆ ਹੈ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਮੈਂ ਅੱਧਾ ਛੋਟਾ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਨਮਕ ਐਡ ਕੀਤਾ ਹੈ, 1 ਛੋਟਾ ਚਮਚ ਦੇਗੀ ਮਿਰਚ ਦਾ, ਹਰੀਆਂ ਮਿਰਚਾਂ ਐਡ ਕੀਤੀਆਂ ਨੇ ਇਸ ਵਾਸਤੇ ਦੇਗੀ ਮਿਰਚ ਐਡ ਕੀਤੀ ਹੈ, ਤਿੱਖੀ ਮਿਰਚ ਐਡ ਨਹੀਂ ਕੀਤੀ ਮੈਂ ਇੱਥੇ। ਤੇ 1/4 ਚਮਚ ਹੀ ਹਲਦੀ ਪਾਊਡਰ, 1 ਛੋਟਾ ਚਮਚ ਧਨੀਏ ਦਾ ਪਾਊਡਰ। ਤੇ ਮਸਾਲੇ ਐਡ ਕਰਨ ਤੋਂ ਬਾਅਦ ਚੰਗੀ ਤਰੀਕੇ ਨਾਲ ਭੁੰਨਾਂਗੇ ਤਾਂ ਕਿ ਜਿਹੜੇ ਸੁੱਕੇ ਮਸਾਲੇ ਨੇ ਉਹ ਵੀ ਭੁੰਨ ਜਾਣ। ਤੇ ਸਾਰਾ ਜਿਹੜਾ ਭੁਨਾਈ ਦਾ ਅਸੀਂ ਪ੍ਰੋਸੈਸ ਕੀਤਾ ਹੈ ਉਹ ਮੀਡੀਅਮ ਫਲੇਮ ਤੇ ਕੀਤਾ ਹੈ। ਗੈਸ ਦਾ ਫਲੇਮ ਜ਼ਿਆਦਾ ਹੋਣ ਤੋਂ ਜਿਹੜੇ ਮਸਾਲੇ ਨੇ ਉਹ ਸੜ ਜਾਂਦੇ ਨੇ ਤੇ ਸਬਜ਼ੀ ਦਾ ਸਵਾਦ ਜਿਹੜਾ ਉਹ ਚੇਂਜ ਹੋ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਮਸਾਲਾ ਭੁੰਨ ਚੁੱਕਿਆ ਹੈ। ਤੇ ਹੁਣ ਆਪਾਂ 3 ਮੀਡੀਅਮ ਸਾਈਜ਼ ਦੇ ਟਮਾਟਰ ਜਿਹੜੇ ਨੇ ਉਹ ਵੀ ਗ੍ਰੇਟ ਕਰਕੇ ਲਿੱਤੇ ਨੇ ਤੇ ਉਹਨਾਂ ਨੂੰ ਵੀ ਅਸੀਂ ਐਡ ਕਰ ਦਾਂਗੇ। ਤੁਸੀਂ ਚਾਹੋ ਤਾਂ ਮਿਕਸੀ ਦੇ ਜਾਰ ਵਿੱਚ ਪੀਸ ਕੇ
ਫਿਰ ਵੀ ਐਡ ਕਰ ਸਕਦੇ ਹੋ। ਤੇ ਟਮਾਟਰ ਪਾਉਣ ਤੋਂ ਬਾਅਦ ਇਹਨਾਂ ਨੂੰ ਢੱਕ ਕੇ 5 ਮਿੰਟ ਵਾਸਤੇ ਕੁੱਕ ਕਰਾਂਗੇ ਬਿਲਕੁਲ ਲੋ ਫਲੇਮ ਤੇ, ਤਾਂ ਕਿ ਜਿਹੜੇ ਟਮਾਟਰ ਨੇ ਉਹ ਛੇਤੀ ਛੇਤੀ ਕੁੱਕ ਹੋ ਜਾਣ। ਤੇ ਇੱਥੇ ਮੈਂ ਇਹਨਾਂ ਨੂੰ ਕਵਰ ਕਰ ਦਿੱਤਾ ਹੈ ਤੇ 5 ਮਿੰਟਾਂ ਵਾਸਤੇ ਆਪਾਂ ਕੁੱਕ ਕਰਾਂਗੇ। 5 ਮਿੰਟ ਹੋ ਚੁੱਕੇ ਨੇ, ਤੁਸੀਂ ਵੇਖ ਸਕਦੇ ਹੋ ਟਮਾਟਰ ਮਾੜੇ ਜਿਹੇ ਭੁੰਨ ਗਏ ਨੇ ਤੇ ਜਿਹੜੀ ਟਮਾਟਰ ਸਨ ਉਹ ਡਰਾਈ ਹੋ ਚੁੱਕੇ ਨੇ, ਬਹੁਤ ਜ਼ਿਆਦਾ ਪਾਣੀ ਨਹੀਂ ਹੈ ਇਹਨਾਂ 'ਚ। ਤੇ ਹੁਣ 1-2 ਮਿੰਟ ਵਾਸਤੇ ਹੋਰ ਆਪਾਂ ਕੁੱਕ ਕਰ ਲਾਂਗੇ ਤੇ ਇਸ ਨੂੰ ਦੂਜੀ ਗੈਸ 'ਤੇ ਸ਼ਿਫਟ ਕਰ ਦਿੱਤਾ ਹੈ ਮੈਂ। ਤੇ ਹੁਣ ਆਪਾਂ ਪਨੀਰ ਨੂੰ ਫਰਾਈ ਕਰਨਾ ਹੈ। ਉਸ ਵਾਸਤੇ ਮੈਂ 1 ਵੱਡਾ ਚਮਚ ਜਿੰਨਾ ਦੇਸੀ ਘਿਓ ਲਿੱਤਾ ਹੈ। ਤੁਸੀਂ ਇਹਨੂੰ ਫਰਾਈ ਕਰਨ ਲਈ ਜਿਹੜਾ ਮੱਖਣ ਹੈ ਉਹਦਾ ਯੂਜ਼ ਵੀ ਕਰ ਸਕਦੇ ਹੋ ਜਾਂ ਫਿਰ ਰਿਫਾਈਨਡ ਆਇਲ ਵਿੱਚ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਬਹੁਤ ਜ਼ਿਆਦਾ ਆਇਲ ਦੀ ਜ਼ਰੂਰਤ ਨਹੀਂ ਹੈ, ਇਸੇ ਵਾਸਤੇ ਮੈਂ ਨੌਨ ਸਟਿਕ ਪੈਨ ਲਿੱਤਾ ਹੈ ਜਿਹਦੇ ਨਾਲ ਪਨੀਰ ਚਿਪਕੇਗਾ ਵੀ ਨਹੀਂ ਤੇ ਚੰਗੀ ਤਰੀਕੇ ਨਾਲ ਭੁਨੋ ਵੀ ਜਾਏਗਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਮੈਂ ਇਹਨੂੰ ਇੱਕ ਪੀਸ ਨੂੰ ਰੋਟੇਟ ਕਰਕੇ ਭੁੰਨ ਰਹੀ ਹਾਂ ਤੇ ਚਾਰੋਂ ਤਰਫ ਤੋਂ ਮਾੜੀ ਜੀ ਕੋਟਿੰਗ ਆਣੀ ਚਾਹੀਦੀ ਹੈ। ਬਹੁਤ ਜ਼ਿਆਦਾ ਕਲਰ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਮੈਰੀਨੇਸ਼ਨ ਨਾਲ ਵੀ ਪਨੀਰ ਤੇ ਜਿਹੜਾ ਹੈ ਕਲਰ ਆ ਚੁੱਕਿਆ ਹੈ। ਤੇ ਤੁਸੀਂ ਵੇਖ ਸਕਦੇ ਹੋ ਪਨੀਰ ਭੁੰਨ ਕੇ ਰੈਡੀ ਹੈ। 2-3 ਮਿੰਟਾਂ ਵਿੱਚ ਸਾਰਾ ਪਨੀਰ ਜਿਹੜਾ ਹੈ ਭੁੰਨ ਚੁੱਕਿਆ ਹੈ। ਤੇ ਹੁਣ ਆਪਾਂ ਸਬਜ਼ੀ ਦਾ ਮਸਾਲਾ ਵੇਖ ਲਾਂਗੇ। ਮਸਾਲਾ ਬਿਲਕੁਲ ਰੈਡੀ ਹੋ ਚੁੱਕਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਕੋਈ ਵੀ ਪਾਣੀ ਇਹਦੇ ਵਿੱਚ ਨਹੀਂ ਹੈ, ਬਿਲਕੁਲ ਡਰਾਈ ਹੋ ਚੁੱਕਿਆ ਹੈ। ਤੇ ਹੁਣ ਆਪਾਂ ਬਿਲਕੁਲ ਫਰੈਸ਼ ਦਹੀਂ ਲੈਣੀ ਹੈ ਜਿਹੜੀ ਬਿਲਕੁਲ ਤਾਜ਼ੀ ਹੋਵੇ, ਬਿਲਕੁਲ ਵੀ ਖੱਟੀ ਨਹੀਂ ਹੋਣੀ ਚਾਹੀਦੀ। ਤੇ 2 ਚਮਚ ਜਿੰਨੀ ਦਹੀਂ ਮੈਂ ਇਹਦੇ ਵਿੱਚ ਐਡ ਕਰਕੇ ਲਗਾਤਾਰ ਚਲਾਉਂਦੇ ਹੋਏ ਆਪਾਂ ਇਹਨੂੰ ਭੁੰਨਾਂਗੇ ਤਾਂ ਕਿ ਦਹੀਂ ਦੀ ਖਟਾਸ ਨਾ ਆਏ ਬਟ ਟੇਸਟ ਆਏ। ਜੇ ਦਹੀਂ ਖੱਟੀ ਹੋਏਗੀ ਤਾਂ ਸਬਜ਼ੀ ਬਹੁਤ ਜ਼ਿਆਦਾ ਖੱਟੀ ਹੋ ਜਾਂਦੀ ਹੈ ਤੇ ਇਸ ਵਾਸਤੇ ਤੁਸੀਂ ਧਿਆਨ ਰੱਖਣਾ ਕਿ ਬਿਲਕੁਲ ਤਾਜ਼ੀ ਦਹੀਂ ਲੈਣੀ ਹੈ। ਤੁਸੀਂ ਵੇਖ ਸਕਦੇ ਹੋ ਦਹੀਂ ਬਿਲਕੁਲ ਵੀ ਨਹੀਂ ਫਟਿਆ ਕਿਉਂਕਿ ਅਸੀਂ ਚੰਗੀ ਤਰੀਕੇ ਨਾਲ ਹਿਲਾਉਂਦੇ ਹੋਏ ਇਹਨੂੰ ਭੁੰਨਿਆ ਸੀ ਤੇ ਦਹੀਂ ਵੀ ਜਿਹੜਾ ਹੈ ਭੁੰਨ ਚੁੱਕਿਆ ਹੈ ਤੇ ਸਬਜ਼ੀ ਨੇ ਬਿਲਕੁਲ ਘਿਓ ਛੱਡ ਦਿੱਤਾ ਹੈ। ਤੇ ਹੁਣ ਆਪਾਂ ਐਡ ਕਰ ਦਾਂਗੇ 2 ਟੇਬਲ ਸਪੂਨ ਜਿੰਨੀ ਮਲਾਈ। ਮੈਂ ਇੱਥੇ ਘਰ ਦੀ ਮਲਾਈ ਲਿੱਤੀ ਹੈ, ਤੁਸੀਂ ਮਲਾਈ ਅਵੋਇਡ ਵੀ ਕਰ ਸਕਦੇ ਹੋ ਜੇ ਤੁਹਾਨੂੰ ਪਸੰਦ ਨਾ ਹੋਏ, ਤੁਸੀਂ ਕਰੀਮ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਪਨੀਰ ਵੀ ਐਡ ਕਰ ਦਾਂਗੇ ਤੇ ਜਿਹੜਾ ਅੱਧਾ ਛੋਟਾ ਚਮਚ ਜਿੰਨਾ ਇਹਦੇ ਵਿੱਚ ਘਿਓ ਸੀ ਉਹ ਵੀ ਐਡ ਕਰ ਦਿੱਤਾ ਹੈ ਮੈਂ। ਇਹਦੇ ਵਿੱਚ ਬਹੁਤ ਫਲੇਵਰ ਸੀ ਮਸਾਲਿਆਂ ਦਾ। ਤੇ ਹੁਣ ਆਪਾਂ 1 ਕੱਪ ਜਿੰਨਾ ਗਰਮ ਪਾਣੀ ਐਡ ਕਰਾਂਗੇ ਤੇ ਬਹੁਤ ਜ਼ਿਆਦਾ ਪਾਣੀ ਨਹੀਂ ਪਾਣਾ ਕਿਉਂਕਿ ਇਹ ਜਿਹੜੀ ਸਬਜ਼ੀ ਹੈ ਉਹ ਬਹੁਤ ਜ਼ਿਆਦਾ ਗ੍ਰੇਵੀ ਵਾਲੀ ਨਹੀਂ ਬਣਾਉਣੀ, ਅਸੀਂ ਬਿਲਕੁਲ ਮੀਡੀਅਮ ਜੀ ਗ੍ਰੇਵੀ ਬਣਾਉਣੀ ਹੈ। ਤੇ ਇਸ ਵਾਸਤੇ 1 ਕੱਪ ਜਿੰਨਾ ਪਾਣੀ ਐਡ ਕੀਤਾ ਹੈ ਤੇ ਹੁਣ ਆਪਾਂ ਕੁੱਕ ਕਰਾਂਗੇ ਢੱਕ ਕੇ 10 ਮਿੰਟਾਂ ਵਾਸਤੇ ਤਾਂ ਕਿ ਜਿਹੜੀ ਸਬਜ਼ੀ ਹੈ ਉਹ ਬਿਲਕੁਲ ਧੀਮੀ ਆਂਚ ਤੇ ਵਧੀਆ ਤਰੀਕੇ ਨਾਲ ਕੁੱਕ ਹੋ ਜਾਏ। ਪਨੀਰ ਨੂੰ ਬਹੁਤ ਜ਼ਿਆਦਾ ਹਾਈ ਫਲੇਮ ਤੇ ਕੁੱਕ ਨਹੀਂ ਕਰਨਾ, ਨਹੀਂ ਤਾਂ ਪਨੀਰ ਜਿਹੜਾ ਉਹ ਚੀੜਾ ਹੋ ਜਾਂਦਾ ਹੈ। ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ। ਤੇ ਮੈਂ ਬਿਲਕੁਲ ਲੋ ਫਲੇਮ ਤੇ ਇਹਨੂੰ ਢੱਕ ਕੇ ਕੁੱਕ ਕਰ ਰਹੀ ਹਾਂ ਤੇ ਕੁੱਕ ਕਰਨ ਤੋਂ ਬਾਅਦ ਅਸੀਂ ਚੈੱਕ ਕਰਾਂਗੇ 10 ਮਿੰਟ ਵਾਸਤੇ ਬਿਲਕੁਲ ਲੋ ਫਲੇਮ ਤੇ ਰੱਖਣਾ ਹੈ। ਤੁਸੀਂ ਇੱਕ ਅੱਧੀ ਵਾਰੀ ਵਿੱਚੋਂ ਇਹਨੂੰ ਸਟਰ ਕਰ ਸਕਦੇ ਹੋ ਤੇ ਮੈਂ ਵੀ ਇੱਕ ਅੱਧੀ ਵਾਰੀ ਸਟਰ ਕਰਾਂਗੀ। ਤੇ 10 ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਚੈੱਕ ਕਰਾਂਗੇ। ਵਾਓ, ਸਬਜ਼ੀ ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਦਿਸ ਰਹੀ ਹੈ ਤੇ ਨਾਲ ਹੀ ਇਹਦੇ ਚੋਂ ਬਹੁਤ ਹੀ ਵਧੀਆ ਵਾਲੀ ਖੁਸ਼ਬੂ ਵੀ ਆ ਰਹੀ ਹੈ, ਬਿਲਕੁਲ ਢਾਬਿਆਂ ਵਰਗੀ। ਤੇ ਸਾਡੀ ਸਬਜ਼ੀ ਜਿਹੜੀ ਹੈ ਰੈਡੀ ਹੈ। ਰੱਖਣ ਨਾਲ ਇਹ ਗ੍ਰੇਵੀ ਜਿਹੜੀ ਹੈ ਹੋਰ ਗਾੜੀ ਹੋ ਜਾਂਦੀ ਹੈ ਤੇ ਮੈਂ ਇੱਥੇ ਇੰਨੀ ਗਾੜੀ ਕਰਾਂਗੀ ਕਿਉਂਕਿ ਮੈਂ ਰਾਈਸ ਨਾਲ ਸਰਵ ਕਰਨੀ ਹੈ। ਤੁਸੀਂ ਆਪਣੀ ਮਰਜ਼ੀ ਨਾਲ ਰੋਟੀ, ਪਰਾਂਠਾ, ਚਪਾਤੀ ਕਿਸੇ ਚੀਜ਼ ਨਾਲ ਵੀ ਸਰਵ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਤੋਂ ਹਰੇ ਧਨੀਏ ਨਾਲ ਗਾਰਨਿਸ਼ ਕਰ ਦਾਂਗੇ। ਤੇ ਹੁਣ ਸਾਡੀ ਪਨੀਰ ਭੁਨਾ ਮਸਾਲਾ ਜਿਹੜੀ ਹੈ ਉਹ ਰੈਡੀ ਹੋ ਚੁੱਕੀ ਹੈ। ਬਹੁਤ ਹੀ ਵਧੀਆ ਵਾਲੀ ਢਾਬੇ ਵਰਗੀ ਰੈਸਿਪੀ। ਤੇ ਹੁਣ ਤੁਹਾਨੂੰ ਕਿਸੇ ਵੀ ਢਾਬੇ ਤੇ ਜਾਣ ਦੀ ਲੋੜ ਨਹੀਂ ਹੈ। ਇਹ ਸਵਾਦ ਚੱਖਣ ਲਈ ਤੁਸੀਂ ਘਰ ਵਿੱਚ ਰੈਡੀ ਕਰ ਸਕਦੇ ਹੋ। ਤੇ ਢੱਕ ਦੇਵਾਂਗੇ 1-2 ਮਿੰਟ ਵਾਸਤੇ ਤਾਂ ਕਿ ਸਾਰੇ ਫਲੇਵਰਸ ਜਿਹੜੇ ਨੇ ਉਹ ਚੰਗੀ ਤਰੀਕੇ ਨਾਲ ਮਿਕਸ ਹੋ ਜਾਣ। ਤੇ ਇਸ ਸਬਜ਼ੀ ਵਿੱਚ ਅਸੀਂ ਐਂਡ ਵਿੱਚ ਕੋਈ ਗਰਮ ਮਸਾਲਾ ਐਡ ਨਹੀਂ ਕੀਤਾ ਕਿਉਂਕਿ ਅਸੀਂ ਕਿਚਨ ਕਿੰਗ ਦਾ ਵੀ ਯੂਜ਼ ਕੀਤਾ ਸੀ ਤੇ ਖੜੇ ਮਸਾਲੇ ਵੀ ਪਾਏ ਸਨ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਤੁਸੀਂ ਵੇਖ ਸਕਦੇ ਹੋ ਪਨੀਰ ਹਲੇ ਤੱਕ ਕਿੰਨਾ ਸੌਫਟ ਹੈ, ਬਿਲਕੁਲ ਮਾਊਥ ਮੈਲਟਿੰਗ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਢਾਬੇ ਵਾਲਾ ਪਨੀਰ ਕਿਹੋ ਜਿਹਾ ਲੱਗਿਆ। ਭੁੰਨਿਆ ਹੋਇਆ ਪਨੀਰ ਦੀ ਸਬਜ਼ੀ ਤੇ ਮੈਨੂੰ ਜ਼ਰੂਰ ਦੱਸਣਾ, ਮੈਂ ਤੁਹਾਡੇ ਕਮੈਂਟਸ ਦਾ ਇੰਤਜ਼ਾਰ ਕਰਾਂਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਨੂੰ ਸਪੋਰਟ ਕਰਨ ਲਈ। ਤੇ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰੋ ਆਪਣੀ ਫੈਮਿਲੀ ਤੇ ਫਰੈਂਡ ਨਾਲ। ਸਤਿ ਸ਼੍ਰੀ